तो एवरीवन जिन्होंने ज्वाइन कर लिया चैट विंडो ओपन करो और उस प्रेजेंट लिख दो। और वैबसाइट से भी तुम्हें जाके अटेंडेंस मार्क करनी है। ओके जो लैक्चर खत्म होएगा उस तो बाद वैबसाइट से विजिट करके उत्थे जो अटेंडेंस वाला मॉड्यूल है उसे जाके अपनी अटेंडेंस मार्क करनी है। फिलहाल चैट विंडो ओपन करो, चैट विंडो दे विच प्रेजेंट लिख के सेंड कर दियो। ठीक है, जिन्होंने लेट ज्वाइन किया चैट विंडो ओपन करके तो चैट विंडो दे विच प्रेजेंट लिख दियो। जिन्होंने लेट ज्वाइन किया उन्होंने वास्ते दोबारा जिन्होंने चैट विंडो अपन ओपन करनी है चैट विंडो दे विच प्रेजेंट लिख के सेंड कर दियो। So now I am going to start previous lecture from the previous lecture that we are talking about binary search. The binary search de vich apan eh gal kiti si ke middle value apan find out karni hai. So middle value nu find out karan layi apne kol formula hai L plus R. L means left, R means right. Jahan first plus last. Inu apan first plus last bhi keh sakde hain. So jo apan formula use kar rahe si that is L plus R divided by 2. But is formula de vich थोड़ी जी प्रॉब्लम है। प्रॉब्लम की है कि जदों अपने कोल बहुत लार्ज साइज एरे होएगी ता लार्ज साइज एरे दे नाल अपने कोल ओवरफ्लो होने दे चांसेस होंदे है। ओवरफ्लो मीन कि जदों मिड मान लो इथे है तो मिड दी वैल्यू है सपोज 20,000 और लास्ट वैल्यू जो है अपने कोल होगी अपने कोल 40,000। ठीक है 40,000 सो 40 1 2 3 4 आनी है ना 40,000। तो जो इन्ह दो ऐड करोगे 40,000 प्लस 20,000 तो यह 60,000 बन गया। ठीक तो 60,000 कई बार की हो गया जो आप एडिशन करते हैं तो अपने मैमरी आउट हो जाती है। मैमरी की एक लिमिट होती है कि जीरो तो लैके मैक्सीम वैल्यू किन्नी स्टोर कर सकता है एक इंटीजर वेरीएबल। तो एक अपना क्योंकि एम एक इंटीजर वेरीएबल है तो एम जो आप दो इंटीजर ऐड करा आंसर भी एक इंटीजर बनेगा और इंटीजर की एक लिमिट होंगी है मिनिमम वैल्यू कितनी आ सकती है और मैक्सिमम वैल्यू कितनी आ सकती है। तो जो आप दो ऐसी वैल्यूज ऐड करते हैं जिहड़ियां कि बहुत वड्डियां ने उदों होएगा जो एरे का साइज बहुत लार्ज होएगा ता की चांसेस हो सकते ने उस चांस होंगे उन्होंने आप कहने ओवरफ्लो। ओवरफ्लो का मतलब की है कि जिनी वैल्यू इंटीजर वेरीएबल दे विच आ सकती थी अपनी वैल्यू उस तो वड्डी होगी। जो वैल्यू उस तो वड्डी होगी दैट मीनस इंटीजर वेरीएबल दे विच प्रॉपरली फिट नहीं होगी ता वो वैल्यू अपनी। मनीषा बेटा अपना माइक ऑफ कर लो। मनीषा अपना माइक ऑफ करो। सो वैल्यू जो लार्ज हो जाएगी तो वह लार्ज जी फिट नहीं होएगी फिट होएगी तो उस प्रोसैस में आप कहने ओवरफ्लो। तो ओवरफ्लो होने जैल्यूज आन गया आंसर आएगा और रोंग आएगा। सो होएगा इट फेल इफ द सम ऑफ लो एंड हाई इज ग्रेटर दैन द मैक्सिमम पॉजिटिव इंटीजर वैल्यू एंड सम ओवरफ्लोज टू अ नैगेटिव वैल्यू। सो फाइनल की आएगा वो दोबारा नैगेटिव वैल्यू आ जाएगी। सो नैगेटिव वैल्यू आने की होएगा जो डिवाइड भी करा दो डिवाइड डिवीजन प्रोसेस तो बाद भी आंसर जो नैगेटिव ही रहेगा। सो नैगेटिव होने बट इंडेक्स नंबर नैगेटिव नहीं हो सकता जैसे कि आपको पता ही है। सो दैट इज रोंग आंसर। सो एरर कोई नहीं आएगा बट तुहाडे आंसर जिहड़े रोंग हो जाएंगे। रोंग आंसर होने दे नाल तुहाडा प्रोग्राम जिहड़ा है वो गलत आउटपुट देगा। सो इस चीज़ नू अवॉयड करन लई जिहड़ा इह फार्मूला है इस फार्मूला नू यूज करन दी बजाए आपां इह वाला फार्मूला यूज करना है जिहदे विच लो प्लस हाई माइनस लो डिवाइडेड बाय टू। सो इस फार्मूले नू तुसीं यूज करना है मिड वैल्यू नू कैलकुलेट करन वास्ते। इज दैट क्लीयर कि इह फार्मूला क्यों यूज करना आपां ने। कोई डाउट होवे किसी नूं? ठीक सो क्योंकि अपन एडिशन करते हैं एडिशन करन दे नाल अपने कोल ओवरफ्लो हो जाता है। ओवरफ्लो करन नाल रोंग वैल्यू आ जाती है। रोंग वैल्यू नूं अवॉयड करन लई अपन इस फार्मूले नूं चेंज करांगे। फार्मूला जिहड़ा है अपन यूज करना वो होएगा लो प्लस हाई माइनस लो
डिवाइडेड बाय 2। सो एदी जो आंसर आएगा इनू आपां लो दे विच ऐड करांगे जिदे नाल अपने कोल मिड वैल्यू निकल के आएगी उनू आपां अपने फार्मूले दे विच अपने प्रोग्राम दे विच यूज करना है। सो तुसीं वी जिहड़े हुण बाइनरी सर्च दे प्रोग्राम बनाने ने उहदे विच मिड नू कैलकुलेट करन लई इही वाला फार्मूला तुसीं यूज करना है, लो प्लस हाई माइनस लो डिवाइडेड बाय 2। ठीक, दैन अपने कोल एरे दे नाल जो डाटा स्ट्रक्चर यूज कर सकते हैं एरे दे नाल उहदे विच सब तो मेजर जिहड़ा आंदा है दैट इज पॉलीनोमियल। सो यू कैन रिप्रजेंट द पॉलीनोमियल विद द हैल्प ऑफ एरे। तो पॉलीनोमियल नूं जदों आपां इंप्लीमेंट करना है तो पॉलीनोमियल की है, इट इज डिफाइंड बाय अ लिस्ट ऑफ कोफिशिएंट्स एंड एक्सपोनेंट्स। दो चीजां हुंदियां ने जिन्हां ने थोड़ा जिहा मैथमेटिक्स पढ़िया होवे उन्हां नूं पता होएगा। तो जिवें दिस इज अ एग्जाम्पल ऑफ पॉलीनोमियल ए वन एक्स रेज टू पावर ई वन प्लस ए टू एक्स रेज टू पावर ई टू प्लस ए थ्री एक्स रेज टू पावर ई थ्री एंड सो ऑन चलते चलते ए एन एक्स रेज टू पावर ई एन। ठीक है, तो इतने ए वन है अपना कोफिशियंट ते e1 है अपनी एक्सपोनेंट। सो जिहड़ी कोफिशिएंट है वह तुहाडा मल्टीप्लाई हो रहा हुंदा है, जिहड़ा एक्सपोनेंट है वह अपनी पावर है। जो पावर होंगी है उन्होंने आप एक्सपोनेंट कहने। फॉर एग्जाम्पल दिस इज एग्जाम्पल ऑफ पॉलीनोमियल थ्री एक्स ट्वेंटी प्लस टू एक्स रे टू पावर फाइव प्लस फोर। तो इतने पहला जो एक्स है यदा कोफिशियंट है थ्री और यदि एक्सपोनेंट है ट्वेंटी, इतने कोफिशियंट है टू एक्सपोनेंट है फाइव, इतने कोफिशियंट है फोर तो एक्सपोनेंट कि है एक्सपोनेंट कितना होएगा? जीरो। बिकॉज़ एक्स रे टू पावर जीरो इज इक्वल टू एक्स रे टू पावर जीरो कितना होता है? वन। किसी भी चीज की पावर जीरो होती है वो होती है वन, भावे दो होवे भावे तीन होवे भावे पांच होवे भावे सौ होवे, किसी की भी पावर जीरो करांगे दैट मीन दैट इज इक्वल टू वन। सो इथे भावे अपना लिखा नहीं है बट ये लिखा हुआ इनू एज्यूम करना कि इतने हैगा। तो फोर इज द कोफिशियंट एंड पावर जी अपनी हैगी है, वो है जीरो। सो इसे तरह इतने इतने कोफिशियंट कितना है? कोफिशियंट इज वन एंड एक्सपोनेंट इज फोर। कोफिशियंट इज टेन एक्सपोनेंट इज थ्री। कोफिशियंट इज थ्री एक्सपोनेंट इज टू। कोफिशियंट इज वन एंड एक्सपोनेंट इज जीरो। ठीक है, तो दैट इज अ पॉलीनोमियल। That is polynomial. So, किसी भी पॉलीनोमियल नूं डिफाइन करन लई आपां नूं दो ही चीजां चाहीदियां ने, एक तां आपां नूं चाहीदी है कोफिशिएंट ते एक आपां नूं चाहीदी है एक्सपोनेंट। ठीक, सो हुण इस चीज नूं आपां एरे दे विच कीवें इंप्लीमेंट कर सकदे हां। हाउ कैन वी रिप्रेजेंट अ पॉलीनोमियल इन एन एरे? ठीक, सो ईजीएस्ट वे टू रिप्रेजेंट पॉलीनोमियल इज एन एरे, द सिंगल डायमेंशनल एरे ऑफ 1000 एलीमेंट्स। सो मैं एक एरे बना ली 1000 एलीमेंट्स दी, ए जीरो हो गया वन हो गया टू हो गया चलते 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 1000 एलीमेंट्स हो गए, मीन लास्ट इंडेक्स नंबर होएगा मेरा 999। ठीक है, क्लियर है ना? 1000 एलीमेंट हो गए, लास्ट इंडेक्स होएगा 999। सो दिस स्टोर द कोफिशिएंट ऑफ आईथ टर्म एट द आईथ इंडेक्स। ठीक है, सो फॉर एग्जाम्पल जदों मैं स्टोर करना है एक्स की पावर दो प्लस थ्री। ठीक है, थ्री का मतलब यह है कि एक्स की पावर जीरो, जीरोथ इंडेक्स से मैं थ्री स्टोर कर दांगा, सैकेंड इंडेक्स से मैं वन स्टोर कर दांगा, बाकी सारिया चीजा की हो गई जीरो जीरो। ठीक है, सो इहदा मतलब की है कि जेडे इंडेक्स नंबर है वह मेरिया पावर रिप्रजेंट करे, जो वैल्यूज है वह मेरे कोफिशियंट रिप्रजेंट करे। तो इस तरह करके एक एरे दे विच मैं कोई भी जी अपनी है की नाम पॉलीनोमियल किसी भी पॉलीनोमियल नूं आपां रिप्रेजेंट कर सकते हैं। बट हुण इहदे च लिमिटेशन देखो की है, स्टोर द कोफिशिएंट एट द आईएथ टर्म एट आईएथ इंडेक्स। सो इट कैन स्टोर पॉलीनोमियल विद द हाईएस्ट कोफिशिएंट ऑफ 999। सो इस तों वध पावर वाली जे मैं कोई वैल्यू स्टोर करनी होवे, सपोज मेरे कोल पावर आ गई 1001, तो वह मैं किवें स्टोर करांगा? तो किवें स्टोर होएगी, हो सकती है स्टोर? हो सकती है, क्योंकि मेरे को देखो सब तो सौखा तरीका तो यही है कि आपां एरे नूं यूज करांगे पॉलीनोमियल स्टोर करने लई, एज्यूम करांगे कि एक्स तां अपना ऑलरेडी है ही है,
एक्स नूं आपां किते स्टोर नहीं करना, एक्स इज एज्यूम्ड के वो ऑलरेडी लग्या होया है, सिर्फ आपां स्टोर करने ने कोफिशिएंट एंड एक्सपोनेंट। तो इस केस दे विच एक्सपोनेंट जिहड़ियां इंडेक्स नंबर है वो मेरे एक्सपोनेंट बन गए, ते जिहड़ियां वैल्यूज है वो मेरे कोफिशिएंट बन गए। ठीक है, सो इंडेक्स नंबर, सो मैं एग्जांपल एक्स स्क्वायर प्लस 3 नूं स्टोर करना है, सो 3 दा मतलब की है कि 3x दी पावर 0, सो दैट मीन 0 इंडेक्स ते आपां की स्टोर करांगे 3। ठीक है, और 2 इंडेक्स ते आपां की स्टोर करांगे 1, क्योंकि इहदा इहदा कोफिशिएंट 1 है। ठीक, और बाकी दे इंडेक्स ते की आएगा, जीरोस, बाकी दे इंडेक्स ते की आएगा 0, 0 0 आ गया। ठीक है, सो इज इट एफिशिएंट, पहला पॉइंट आ गया, इज इट एफिशिएंट, यस और नो, कुछ तो बोलो, ਤੁਹਾਡੇ ਸਾਹਮਣੇ ਐਫੀਸ਼ੀਐਂਟ ਹੈ ਕਿ ਨਹੀਂ ਹੈ, ਤੁਹਾਨੂੰ ਕੀ ਲੱਗ ਰਿਹਾ ਸਰ? ਨਹੀਂ ਹੈਗਾ ਐਫੀਸ਼ੀਐਂਟ, ਕਿਉਂਕਿ ਉਹ ਕੰਟੀਜੀਅਸ ਮੈਮਰੀ ਨਹੀਂ ਰਹਿੰਦੀ ਇਸ ਚੀਜ਼, ਕੰਟੀਜੀਅਸ ਮੈਮਰੀ ਨਹੀਂ ਰਹੀ। ਸੈਕੰਡਲੀ ਆਪਣੇ ਕੋਲ ਬਹੁਤ ਸਾਰੀ ਮੈਮਰੀ, ਹੁਣ ਮਤਲਬ ਆ ਵੀ 0 ਹੈ, ਆ ਵੀ 0 ਹੈ, ਸਾਰੀਆਂ ਵੈਲਿਊ 0 ਹੈ, ਮੀਨਸ 999 ਮੇਰੇ ਕੋਲ ਲੋਕੇਸ਼ਨ ਸੀਗੀਆਂ, 999 ਚੋਂ ਮੈਂ ਸਿਰਫ ਦੋ ਲੋਕੇਸ਼ਨਸ ਯੂਜ਼ ਕੀਤੀਆਂ, ਇੱਕ 0 ਇੰਡੈਕਸ ਵਾਲੀ ਔਰ ਇੱਕ ਸੈਕੰਡ ਇੰਡੈਕਸ ਵਾਲੀ, ਔਰ ਬਾਕੀ ਦੇ ਇੰਡੈਕਸ ਜਿਹੜੇ ਨੇ ਉਹ ਮੇਰੇ ਕੋਲ ਸਾਰੇ ਦੇ ਸਾਰੇ ਫ੍ਰੀ ਪਏ ਆ। ਹੁਣ ਜੇ ਮੈਂ ਦੋ ਪੋਲੀਨੋਮੀਅਲਸ ਨੂੰ ਰਿਪਰੈਜ਼ੈਂਟ ਕਰਨਾ ਹੈ, ਫੋਰ ਐਗਜ਼ਾਮਪਲ x² + 3x + 2 ਤੇ ਇੱਕ ਮੈਂ ਰੱਖਣੀ ਹੈ x³ + 2, ਉਹ ਨੂੰ ਦੋ ਮੈਮਰੀ ਦੋ ਪੋਲੀਨੋਮੀਅਲ ਨੂੰ ਮੈਂ ਸਟੋਰ ਕਰਨਾ ਹੈ, ਤਾਂ ਮੈਨੂੰ ਹਜ਼ਾਰ ਹਜ਼ਾਰ ਵਾਰੀ ਦੋ ਲੋਕੇਸ਼ਨਾਂ ਸਟੋਰ ਕਰਨੀਆਂ ਪੈਣਗੀਆਂ, ਦੋ ਐਰੇ ਕ੍ਰੀਏਟ ਕਰਨੀਆਂ ਪੈਣਗੀਆਂ। ਪਹਿਲੀ ਐਰੇ ਦੇ ਵਿੱਚ ਮੈਂ 1000 ਲੋਕੇਸ਼ਨਾਂ ਰੱਖ ਲਈਆਂ, ਦੂਸਰੀ ਐਰੇ ਦੇ ਵਿੱਚ ਵੀ 1000 ਲੋਕੇਸ਼ਨਾਂ ਰੱਖ ਲਈਆਂ। ਹੁਣ 1000 ਲੋਕੇਸ਼ਨਾਂ ਦਾ ਮਤਲਬ ਕੀ ਹੈ? ਇੱਕ ਲੋਕੇਸ਼ਨ 2 ਬਾਈਟਸ ਲੈਂਦੀ ਹੈ, ਤਾਂ 1000 ਲੋਕੇਸ਼ਨਾਂ ਕਿੰਨੇ ਬਾਈਟਸ ਲੈਣਗੀਆਂ? 2000 ਬਾਈਟਸ। ਠੀਕ ਹੈ, 2000 ਬਾਈਟਸ ਟੋਟਲ ਕਿੰਨਾ ਹੋ ਗਿਆ ਮੇਰੇ ਕੋਲ? ਦੋ ਪੋਲੀਨੋਮੀਅਲਸ ਨੂੰ ਸਟੋਰ ਕਰਨ ਲਈ ਮੈਂ ਟੋਟਲ ਕਿੰਨੇ ਬਾਈਟਸ ਰਿਜ਼ਰਵ ਕਰ ਲਏ? 4000 ਬਾਈਟ। ਔਰ ਮੈਂ ਯੂਜ਼ ਕਿੰਨੇ ਕੀਤੇ? ਯੂਜ਼ ਕਿੰਨੇ ਕੀਤੇ? ਦੋ ਇੱਥੇ ਹੋਣਗੇ, ਦੋ ਇੱਥੇ ਹੋਣਗੇ, 4। ਠੀਕ ਹੈ, ਦੋ ਲੋਕੇਸ਼ਨਾਂ ਇੱਥੇ ਯੂਜ਼ ਹੋਣਗੀਆਂ, ਤੇ ਇੱਥੇ ਮੈਂ ਵੱਧ ਤੋਂ ਵੱਧ 3 ਲੋਕੇਸ਼ਨਾਂ ਯੂਜ਼ ਕਰ ਲਾਂਗਾ। ਠੀਕ ਹੈ, 3 ਲੋਕੇਸ਼ਨਾਂ, ਇਹ 3 × 6, 6 ਤੇ 2 × 4, 6 ਤੇ 4 10। ਆਈ ਐਮ ਯੂਜ਼ਿੰਗ ਓਨਲੀ 10 ਬਾਈਟਸ। 4000 ਦੇ ਵਿੱਚੋਂ ਕਿੰਨੇ ਬਾਈਟਸ ਯੂਜ਼ ਕੀਤੇ? ਮੈਂ ਸਿਰਫ 10 ਬਾਈਟਸ। ਬਾਕੀ ਦੇ ਬਾਈਟਸ ਕੀ ਹੋ ਗਏ? ਕੀ ਬਾਕੀ ਦੇ ਬਾਈਟਸ ਕੋਈ ਸੇ ਹੋਰ ਪ੍ਰੋਗਰਾਮ ਦੇ ਜਾਂ ਕਿਸੇ ਹੋਰ ਵੇਰੀਏਬਲ ਨੂੰ ਦਿੱਤੇ ਜਾ ਸਕਦੇ ਆ? 10 ਬਾਕੀ ਦੇ ਬਾਈਟਸ, ਕਿਉਂਕਿ ਰਿਜ਼ਰਵ ਕੀਤੇ ਹੋਏ ਨੇ ਐਰੇ ਨੇ, ਤਾਂ ਉਹ ਕਿਸੇ ਹੋਰ ਦੇ ਨਾਲ ਸ਼ੇਅਰ ਨਹੀਂ ਹੋ ਸਕਦੇ, ਉਹ ਆਪਾਂ ਕਿਸੇ ਹੋਰ ਵੇਰੀਏਬਲ ਨੂੰ ਨਹੀਂ ਦੇ ਸਕਦੇ ਜਾਂ ਕਿਸੇ ਹੋਰ ਪ੍ਰੋਗਰਾਮ ਨੂੰ ਵੀ ਨਹੀਂ ਦੇ ਸਕਦੇ। ਸੋ ਆਪਾਂ ਰਿਜ਼ਰਵ ਕਰਕੇ ਰੱਖ ਲਏ, ਆਪਾਂ ਵਰਤੀਏ ਨਾ ਵਰਤੀਏ ਉਹ ਵੱਖਰੀ ਗੱਲ ਆ। ਸੋ ਮੇਰੇ ਕੋਲ ਜੇ ਤਾਂ ਸਾਰੀਆਂ ਲੋਕੇਸ਼ਨਸ ਭਰ ਜਾਂਦੀਆਂ ਨੇ, ਮੇਰੇ ਕੋਲ ਇਹੋ ਜਿਹੀ ਪੋਲੀਨੋਮੀਅਲ ਆ ਜਿਹੜੀਆਂ ਕਿ ਜਿਹਦੇ ਵਿੱਚ 999 ਤੱਕ ਪਾਵਰਸ ਹੈਗੀਆਂ ਨੇ, ਤਾਂ ਮੇਰਾ ਇਹ ਜਿਹੜਾ ਮੈਥਡ ਹੈ ਪੋਲੀਨੋਮੀਅਲ ਨੂੰ ਰਿਪਰੈਜ਼ੈਂਟ ਕਰਨ ਦਾ, ਇਹ ਬਹੁਤ ਵਧੀਆ ਮੈਥਡ ਹੈ। ਬਟ ਜੇ ਮੇਰੇ ਕੋਲ ਪੋਲੀਨੋਮੀਅਲ ਦੇ ਵਿੱਚ 3 ਜਾਂ 4 ਟਰਮ ਦੀ ਆਉਂਦੀਆਂ ਨੇ, ਔਰ ਹਰ ਟਰਮ ਦੇ ਵਿੱਚੋਂ ਵੀ ਮਤਲਬ ਵਿੱਚੋਂ ਵੀ ਮਿਸਿੰਗ ਨੇ, ਉਹਦੇ ਵਿੱਚੋਂ ਕਿਤੇ ਪਾਵਰ 2 ਆ ਗਈ, ਕਿਤੇ ਪਾਵਰ 8 ਆ ਗਈ, ਪਾਵਰ 7 ਆ ਗਈ, ਤਾਂ ਵਿੱਚੋਂ ਜਿੰਨੀਆਂ ਵੀ ਰਕਮਾਂ ਹੈਗੀਆਂ ਨੇ ਉਹ ਸਾਰੀਆਂ ਮੇਰੀਆਂ ਫ੍ਰੀ ਪਈਆਂ ਨੇ, ਉਹਨਾਂ ਲੋਕੇਸ਼ਨ ਨੂੰ ਮੈਂ ਯੂਜ਼ ਨਹੀਂ ਕਰ ਸਕਦਾ। ਸੋ ਮੇਰੇ ਕੋਲ ਬਹੁਤ ਸਾਰੀ ਮੈਮਰੀ ਵੇਸਟੇਜ ਹੋ ਰਹੀ ਹੈ। ਹੋ ਰਹੀ ਹੈ ਕਿ ਨਹੀਂ? ਪਹਿਲੀ ਗੱਲ ਤਾਂ ਕਲੀਅਰ ਹੈ ਕਿ ਆਪਾਂ ਦੇ ਕੋਲ ਇਸ ਸਿਸਟਮ ਦੇ ਵਿੱਚ ਇਸ ਤਰ੍ਹਾਂ ਰਿਪਰੈਜ਼ੈਂਟ ਕਰਨ ਦੇ ਨਾਲ ਕੀ ਹੋ ਰਿਹਾ, ਬਹੁਤ ਸਾਰੀ ਮੈਮਰੀ ਵੇਸਟੇਜ ਹੋ ਰਹੀ ਹੈ, ਜਿਹੜੀ ਕਿ ਆਪਾਂ ਨੇ ਰੋਕਣੀ ਹੈ। ਐਜ਼ ਅ ਪ੍ਰੋਗਰਾਮਰ ਆਪਣੀ ਜ਼ਿੰਮੇਵਾਰੀ ਹੈ ਕਿ ਆਪਾਂ ਪ੍ਰੋਗਰਾਮ ਇਹੋ ਜਿਹੇ ਬਣਾਈਏ ਜਿਹੜੇ ਕਿ ਘੱਟ ਤੋਂ ਘੱਟ ਮੈਮਰੀ ਨੂੰ ਖਾਣ। ਠੀਕ, ਹੁਣ ਜਿਹੜੀ ਦੂਜੀ ਪ੍ਰੋਬਲਮ ਹੈ, ਦੂਸਰੀ ਪ੍ਰੋਬਲਮ ਕੀ ਹੈ ਕਿ ਜੇ ਮੇਰੇ ਕੋਲ ਇੱਕ ਇਕੁਏਸ਼ਨ ਆ ਗਈ 2x ਦੀ ਪਾਵਰ 1001 + 3x + 2, ਇਹਨੂੰ ਮੈਂ ਕਿਵੇਂ ਸਟੋਰ ਕਰਾਂਗਾ? ਮੇਰੇ ਕੋਲ ਮੈਕਸਿਮਮ ਪਾਵਰ ਕਿੰਨੀ ਹੈ? ਮੈਕਸਿਮਮ ਪਾਵਰ ਕਿੰਨੀ ਹੈ ਜਿਹੜੀ ਮੈਂ ਸਟੋਰ ਕਰ ਸਕਦਾ? 999 999। ਠੀਕ ਹੈ, ਤਾਂ ਔਰ ਜੇ ਮੈਂ ਫਿਰ ਇਹ 1001 ਵਾਲੀ ਨੂੰ ਕਿਵੇਂ ਸਟੋਰ ਕਰਾਂਗਾ? ਇਜ਼ ਇਟ ਪੋਸੀਬਲ ਟੂ ਸਟੋਰ ਦਿਸ ਪੋਲੀਨੋਮੀਅਲ ਇਨਟੂ ਦਿਸ ਰਿਪਰੈਜ਼ੈਂਟੇਸ਼ਨ? ਇਜ਼ ਇਟ ਪੋਸੀਬਲ, ਯੈਸ ਔਰ ਨੋ? ਨੋ ਨੋ ਸਰ, ਸਿੰਪਲ ਆਨਸਰ ਹੈ।
it is not possible. So that means there is a limitation in this particular kind of representation also. We cannot represent all kind of polynomials in this representation. So a representation sahi nahi hai. ठीक है. सो देखो जदों भी आपां कोई डाटा स्ट्रक्चर नूं चूज करना है किसी भी प्रॉब्लम नूं सॉल्व करन लई आपां नूं सारे उहदे प्रोज एंड कॉन्स क्लियर होने चाहिए है भी इहनूं यूज करांगे तां की होएगा, इहनूं यूज करांगे तां की होएगा, किवें आपां बेस्ट डाटा स्ट्रक्चर नूं चूज करांगे. बेस्ट डाटा स्ट्रक्चर तां ही चूज होएगा जे आपां नूं उहनां दीआं इशूज, उहनां दे प्रॉब्लम्स पता लगणगे. ठीक, इह वी पता लगना चाहीदा वी उह किवें यूज कर सकदे आ, फिर उहनां दे विच की इशूज हैगे ने. हुण जे आपणे कोई सिनेरियो ऐसा आ जाता है जिदे विच आपां नूं पता है कि अपनी पॉलीनोमियल जिहड़ी है उह 10 तों वध पावर वाली आनी नहीं है, तां इह सब तों बेस्ट मैथड है. दैन इट इज अ वेरी गुड मैथड टू रिप्रजेंट दैट काइंड ऑफ पॉलीनोमियल. बट जे आपां नूं पता है कि पॉलीनोमियल कुछ भी हो सकती है, फिर यह मैथड जिहड़ा अपना प्रॉपर नहीं हैगा. ठीक है. सो जिवें आपां पहले ही गल कर ली, द रिप्रजेंटेशन स्पेस एफिशियंट नहीं है, बिकॉज जे मैं इस तरह की कोई पॉलीनोमियल नूं स्टोर करना है ਤਾਂ ਇੱਕ 999 ਵਾਲੀ ਲੋਕੇਸ਼ਨ ਯੂਜ਼ ਹੋਏਗੀ ਔਰ ਇੱਕ 0 ਵਾਲੀ ਲੋਕੇਸ਼ਨ ਯੂਜ਼ ਹੋਏਗੀ, ਬਾਕੀ ਸਾਰੀਆਂ ਲੋਕੇਸ਼ਨ ਜਿਹੜੀਆਂ ਐਮਪਟੀ ਰਹਿ ਜਾਣਗੀਆਂ. ਤੇ ਜੇ ਐਕਸਪੋਨੈਂਟ ਮੋਰ ਦੈਨ 99 ਹੋਏਗਾ ਤਾਂ ਉਹ ਜਿਹੀਆਂ ਪੋਲੀਨੋਮੀਅਲਸ ਨੂੰ ਇਹ ਰਿਪਰੈਜ਼ੈਂਟ ਨਹੀਂ ਕਰ ਸਕਦੀ. ਤਾਂ ਕੀ ਆਬਜ਼ਰਵੇਸ਼ਨ ਹੋ ਗਈ, ਰਿਪਰੈਜ਼ੈਂਟੇਸ਼ਨ ਸ਼ੁੱਡ ਬੀ ਸੱਚ ਦੈਟ ਦੇਅਰ ਸ਼ੁੱਡ ਨਾਟ ਬੀ ਐਨੀ ਲਿਮਿਟ ਔਨ ਦਾ ਐਕਸਪੋਨੈਂਟ. ਐਕਸਪੋਨੈਂਟ ਦੇ ਉੱਪਰ ਕੋਈ ਲਿਮਿਟ ਨਹੀਂ ਲੱਗਣੀ ਚਾਹੀਦੀ. ਇਹੋ ਜਿਹੀ ਆਪਾਂ ਨੂੰ ਰਿਪਰੈਜ਼ੈਂਟੇਸ਼ਨ ਚੂਜ਼ ਕਰਨੀ ਚਾਹੀਦੀ ਹੈ ਜਿਹਦੇ ਨਾਲ ਐਕਸਪੋਨੈਂਟ ਜਿੰਨਾ ਵੱਡਾ ਮਰਜ਼ੀ ਆ ਜਾਏ ਆਪਾਂ ਉਸ ਨੂੰ ਰਿਪਰੈਜ਼ੈਂਟ ਕਰ ਸਕਦੇ ਹੋਈਏ. ਦੈਨ ਸੈਕਿੰਡ ਜਿਹੜਾ ਆਪਣੇ ਕੋਲ ਕੰਸਟੈਂਟ ਹੈ ਕਿ ਰਿਪਰੈਜ਼ੈਂਟੇਸ਼ਨ ਸ਼ੁੱਡ ਬੀ ਸਪੇਸ ਐਫੀਸ਼ੀਐਂਟ. ਇਹ ਨਹੀਂ ਹੈ ਕਿ ਜੇ ਹੁਣ 1001 ਵਾਲੀ ਕਰਨੀ ਹੈ ਤਾਂ ਉਹਦੇ ਵਾਸਤੇ ਆਪਾਂ ਨੂੰ ਸਪੇਸ ਇੰਨੀ ਰਿਜ਼ਰਵ ਕਰ ਲਓ ਕਿ ਸਾਰੀ ਮੈਮਰੀ ਖਤਮ ਹੋ ਜਾਏ, ਬਾਕੀ ਪ੍ਰੋਗਰਾਮ ਚੱਲਣ ਵਾਸਤੇ ਮੈਮਰੀ ਨਾ ਮਿਲੇ. ਠੀਕ. ਸੋ ਇਹੋ ਜਿਹੇ ਆਪਾਂ ਨੇ ਰਿਪਰੈਜ਼ੈਂਟੇਸ਼ਨ ਨੂੰ ਯੂਜ਼ ਨਹੀਂ ਕਰਨਾ. ਰਿਪਰੈਜ਼ੈਂਟੇਸ਼ਨ ਸਪੇਸ ਐਫੀਸ਼ੀਐਂਟ ਹੋਣੀ ਚਾਹੀਦੀ ਹੈ. ਰਿਪਰੈਜ਼ੈਂਟੇਸ਼ਨ ਹਰ ਤਰ੍ਹਾਂ ਦੀ ਐਕਸਪੋਨੈਂਸ਼ੀਅਲ ਨੂੰ ਯੂਜ਼ ਕਰ ਸਕਦੀ ਹੋਣੀ ਚਾਹੀਦੀ ਹੈ. ਸੋ ਉਸ ਨੂੰ ਕਵਰ ਕਰਨ ਲਈ ਆਪਾਂ ਜੇ ਇਸ ਤਰ੍ਹਾਂ ਕਰੀਏ ਕਿ ਪੋਲੀਨੋਮੀਅਲ ਕੀ ਹੈ, ਪੋਲੀਨੋਮੀਅਲ ਇਜ਼ ਬੇਸਿਕਲੀ ਅ ਸੈਟ ਆਫ ਟਰਮਸ. ਜਿਵੇਂ ਮੈਂ ਲਿਖਤਾ a x ਦੀ ਪਾਵਰ y1 ਪਲੱਸ a1 ਹੈ ਨਾ, a2 x ਦੀ ਪਾਵਰ y2 ਪਲੱਸ a3 x ਦੀ ਪਾਵਰ y3 ਚੱਲਦੇ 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 an x ਦੀ ਪਾਵਰ yn. ਠੀਕ ਹੈ. ਸੋ ਇਹ ਹੈ ਕੀ ਚੀਜ਼, ਦਿਸ ਇਜ਼ ਫਰਸਟ ਟਰਮ, ਦਿਸ ਇਜ਼ ਸੈਕਿੰਡ ਟਰਮ, ਦਿਸ ਇਜ਼ ਥਰਡ ਟਰਮ ਐਂਡ ਦਿਸ ਇਜ਼ nth term. So, ਇੱਕ polynomial ਕੀ ਹੈ? ਇੱਕ polynomial ਕੀ ਹੈ? It is basically a set of terms. ਤੇ ਜੇ ਆਪਾਂ ਇਹਨੂੰ ਇਦਾਂ ਸੋਚੀਏ set of terms, ਤੇ ਆਪਾਂ ਪਹਿਲਾਂ term create ਕਰ ਲਈਏ, ਫਿਰ ਉਹਨਾਂ ਦੀ ਇੱਕ array ਬਣਾ ਲਈਏ. ਠੀਕ. ਸੋ term ਨੂੰ ਕਿਵੇਂ create ਕਰਾਂਗੇ? term ਨੂੰ create ਕਰਨ ਵਾਸਤੇ ਆਪਣੇ ਕੋਲ C language ਦੇ ਵਿੱਚ ਇੱਕ structure ਨਾਮ ਦਾ concept ਹੁੰਦਾ ਹੈ. ਸੋ ਉਸ structure ਨੂੰ ਆਪਾਂ use ਕਰਾਂਗੇ. ਸੋ we can create a structure of term. ਸੋ every term consists of coefficient and exponent. ਟਰਮ ਦੇ ਵਿੱਚ ਕੀ ਚੀਜ਼ਾਂ ਨੇ? ਦੋ ਹੀ ਚੀਜ਼ਾਂ ਨੇ, ਇੱਕ ਆਪਣੇ ਕੋਲ ਕੋਫੀਸ਼ੀਐਂਟ ਹੈ, ਇੱਕ ਆਪਣੇ ਕੋਲ ਐਕਸਪੋਨੈਂਟ ਹੈ. ਹੁਣ ਕੋਫੀਸ਼ੀਐਂਟ ਨੂੰ ਰਿਪਰੈਜ਼ੈਂਟ ਕਰਨ ਲਈ ਕਿਸ ਤਰ੍ਹਾਂ ਦਾ ਡਾਟਾ ਟਾਈਪ ਰੱਖਾਂਗੇ? ਇਟ ਕੈਨ ਬੀ ਇੰਟੀਜਰ ਆਲਸੋ, ਇਟ ਕੈਨ ਬੀ ਫਲੋਟ ਆਲਸੋ, ਕੋਫੀਸ਼ੀਐਂਟ ਡੈਸੀਮਲ ਚ ਵੀ ਹੋ ਸਕਦਾ ਹੈ. ਸੋ ਆਪਾਂ ਇੱਥੇ ਫਲੋਟ, ਕੋਫੀਸ਼ੀਐਂਟ ਜਿਹੜੀਆਂ ਪਾਵਰਾਂ ਨੇ, ਪਾਵਰਾਂ ਕਿਸ ਤਰ੍ਹਾਂ ਦੀ ਡਾਟਾ ਟਾਈਪ ਹੋਏਗੀ? ਪਾਵਰਾਂ ਹਮੇਸ਼ਾ ਇੰਟੀਜਰ ਦੇ ਵਿੱਚ ਰੱਖਦੇ ਆ ਆਪਾਂ. ਸੋ ਆਪਾਂ ਪਾਵਰਾਂ ਨੂੰ ਇੰਟੀਜਰ ਐਕਸਪੋਨੈਂਟ, ਸੋ ਇਹ ਜਿਹੜਾ ਐਕਸਪੋਨੈਂਟ ਵੇਰੀਏਬਲ ਹੋਏਗਾ ਉਹ ਆਪਣਾ ਇੰਟੀਜਰ ਟਾਈਪ ਦਾ ਹੋਏਗਾ. ਸੋ ਇਸ ਤਰ੍ਹਾਂ ਕਰਕੇ ਆਪਾਂ ਇੱਕ ਟਰਮ ਕ੍ਰੀਏਟ ਕਰ ਲਈ. ਹੁਣ ਇਸ ਟਰਮ ਨੂੰ ਲੈ ਕੇ ਆਪਾਂ ਪੋਲੀਨੋਮੀਅਲ ਬਣਾਉਣੀ ਹੈ. ਹੁਣ ਪੋਲੀਨੋਮੀਅਲ ਬਣਾਉਣ ਵਾਸਤੇ ਆਪਾਂ ਨੇ ਫਿਰ ਇੱਕ ਨਵਾਂ ਸਟਰਕਚਰ ਕ੍ਰੀਏਟ ਕੀਤਾ. ਉਸ ਸਟਰਕਚਰ ਦੇ ਵਿੱਚ ਇੱਕੋ ਆਪਾਂ ਐਰੇ ਬਣਾਵਾਂਗੇ. ਨਾ ਵਟ ਇਜ਼ ਦੈਟ ਐਰੇ ਰਿਪਰੈਜ਼ੈਂਟਿੰਗ? ਦੈਟ ਐਰੇ ਇਜ਼ ਰਿਪਰੈਜ਼ੈਂਟਿੰਗ ਅ ਟਰਮ. ਸੋ ਮੈਂ ਇੱਕ ਟੀ ਲੋਕੇਸ਼ਨ 50 ਲੋਕੇਸ਼ਨ ਦੀ, 50 ਮੀਨ 0 ਤੋਂ ਲੈ ਕੇ 49 ਲੋਕੇਸ਼ਨ ਦੀ ਮੈਂ ਇੱਕ ਐਰੇ ਕ੍ਰੀਏਟ ਕੀਤੀ. ਠੀਕ. ਸੋ ਇਹਦਾ ਨਾਮ ਹੋ ਗਿਆ ਟੀ. ਸੋ ਐਰੀ ਐਟ ਐਵਰੀ ਲੋਕੇਸ਼ਨ, ਐਟ ਐਵਰੀ ਲੋਕੇਸ਼ਨ ਦੇਰ ਆਰ ਟੂ ਵੈਲਿਊਜ਼, ਵਨ ਇਜ਼ ਕੋਫੀਸ਼ੀਐਂਟ, ਵਨ ਇਜ਼ ਐਕਸਪੋਨੈਂਟ. ਹਰ ਲੋਕੇਸ਼ਨ ਅੱਗੇ ਦੋ ਹਿੱਸਿਆਂ 'ਚ ਵੰਡੀ ਹੋਈ ਹੈ, ਕੋਫੀਸ਼ੀਐਂਟ ਐਂਡ ਐਕਸਪੋਨੈਂਟ. ਹਰ ਲੋਕੇਸ਼ਨ ਕੋਫੀਸ਼ੀਐਂਟ ਐਂਡ ਐਕਸਪੋਨੈਂਟ. ਠੀਕ ਹੈ. ਸੋ ਹਰ ਲੋਕੇਸ਼ਨ ਅੱਗੇ ਦੋ ਹਿੱਸਿਆਂ 'ਚ ਵੰਡੀ ਹੋਈ ਹੈ, ਕਿਉਂਕਿ ਹਰ ਲੋਕੇਸ਼ਨ ਦੇ ਵਿੱਚ ਕੀ ਆਣਾ? ਇਟ ਇਜ਼ ਅ ਆਬਜੈਕਟ ਆਫ ਟਰਮ ਟਾਈਪ. ਸੋ ਇਟ ਇਜ਼ ਅ ਆਬਜੈਕਟ ਆਫ ਟਰਮ ਟਾਈਪ. ਸੋ ਇਸ ਤਰ੍ਹਾਂ ਕਰਕੇ ਜਦੋਂ ਮੈਂ ਇਸ ਸਟਰਕਚਰ ਦੇ ਵੇਰੀਏਬਲ ਬਣਾਵਾਂਗਾ p1, ਸੋ p1 ਜਦੋਂ ਮੈਂ ਡਿਕਲੇਅਰ ਕੀਤਾ, ਇੰਟਰਨਲੀ ਮੈਮਰੀ ਦੇ ਵਿੱਚ ਆ ਐਰੇ ਕ੍ਰੀਏਟ ਹੋਏਗੀ. ਸੋ ਜਦੋਂ ਮੈਂ p2 ਕ੍ਰੀਏਟ ਕਰਾਂਗਾ ਤਾਂ ਵੀ ਮੈਮਰੀ ਦੇ ਵਿੱਚ ਇੱਕ 50 ਟਰਮ ਦੀ ਐਰੇ ਕ੍ਰੀਏਟ ਹੋਏਗੀ. ਠੀਕ. ਸੋ ਦਿਸ ਇਜ਼ ਇਟ ਐਫੀਸ਼ੀਐਂਟ? Is it efficient?
ਕਨਸੈਪਟ ਸਮਝ ਲੱਗ ਗਿਆ ਆਪਾਂ ਬਣਾ ਕੇ ਕਿਵੇਂ ਰਹੇ ਆ ਆਪਾਂ ਬਣਾ ਕੇ ਕਿਵੇਂ ਰਹੇ ਆ ਪੋਲੀਨੋਮੀਅਲ ਨੂੰ ਇਹ ਸਮਝ ਲੱਗ ਗਿਆ ਕਿ ਪੋਲੀਨੋਮੀਅਲ ਨੂੰ ਆਪਾਂ ਸੈਟ ਆਫ ਟਰਮ ਦੇ ਫਾਰਮ ਚ ਦੇਖਣਾ ਹੈ ਸੈਟ ਆਫ ਟਰਮ ਆਪਣੇ ਕੋਲ ਜਿਹੜੀਆਂ ਆਣਗੀਆਂ ਉਹ ਫਰਦਰ ਟਰਮ ਜਿਹੜੀ ਹੈ ਪਹਿਲਾਂ ਆਪਾਂ ਉਹਨੂੰ ਰਿਪਰੈਜ਼ੈਂਟ ਕਰਾਂਗੇ ਟਰਮ ਨੂੰ ਰਿਪਰੈਜ਼ੈਂਟ ਕਰਨ ਲਈ ਆਪਾਂ T1 ਵੇਰੀਏਬਲ ਟਰਮ ਨਾਮ ਦਾ ਸਟਰਕਚਰ ਕ੍ਰੀਏਟ ਕਰ ਲਿਆ ਠੀਕ ਤੋ ਉਹ ਟਰਮ ਨੂੰ ਲੈ ਕੇ ਆਪਾਂ ਪੋਲੀਨੋਮੀਅਲ ਕ੍ਰੀਏਟ ਕਰਾਂਗੇ P1 P2 P3 ਜਿੰਨੀਆਂ ਮਰਜ਼ੀ ਪੋਲੀਨੋਮੀਅਲ ਕ੍ਰੀਏਟ ਕਰ ਲਓ ਤੋ ਜਦੋਂ ਮੈਂ P1 ਕ੍ਰੀਏਟ ਕੀਤਾ ਤਾਂ P1 ਦੇ ਨਾਲ 50 ਲੋਕੇਸ਼ਨਸ ਦੀ ਇੱਕ ਐਰੇ ਕ੍ਰੀਏਟ ਹੋਗੀ ਜਿਹਦੇ ਵਿੱਚ ਹਰ ਲੋਕੇਸ਼ਨ ਦੇ ਵਿੱਚ ਇੱਕ ਕੋਫੀਸ਼ੀਐਂਟ ਤੇ ਇੱਕ ਐਕਸਪੋਨੈਂਟ ਆਪਾਂ ਸਟੋਰ ਕਰ ਸਕਦੇ ਹਾਂ ਤੋ ਇਹਦੇ ਵਿੱਚ ਜਿੰਨਾ ਮਰਜ਼ੀ ਪਾਵਰ ਵਾਲੀ ਤੁਸੀਂ ਕੀ ਨਾਮ ਹੈ ਸਟੋਰ ਕਰ ਲਓ ਠੀਕ ਹੈ ਜਿੰਨੇ ਮਰਜ਼ੀ ਪਾਵਰ ਵਾਲੀ ਪੋਲੀਨੋਮੀਅਲ ਸਟੋਰ ਕਰ ਲਓ ਸੋ ਇਹਦੇ ਵਿੱਚ ਜਿਹੜੀ ਫਸਟ ਪ੍ਰੋਬਲਮ ਸੀਗੀ ਫਸਟ ਪ੍ਰੋਬਲਮ ਕੀ ਸੀ ਕਿ ਆਪਾਂ ਆਪਣੇ ਕੋਲ ਪਾਵਰ ਜਿਹੜੀ ਹੈ ਉਹ 999 ਤੋਂ ਵੱਧ ਵਾਲੀ ਪਾਵਰ ਨੂੰ ਆਪਾਂ ਸਟੋਰ ਨਹੀਂ ਸੀ ਕਰ ਪਾ ਰਹੇ ਉਹ ਜਿਹੜੀ ਪ੍ਰੋਬਲਮ ਹੈ ਇੱਥੇ ਖਤਮ ਹੋ ਗਈ ਕਿਉਂਕਿ ਜਿਹੜਾ ਫਸਟ ਜਦੋਂ ਆਪਾਂ ਸਟੋਰ ਕਰਨਾ ਇਹਦੇ ਵਿੱਚ ਤਾਂ ਪਹਿਲਾਂ ਇੱਥੇ ਕੋਫੀਸ਼ੀਐਂਟ ਸਟੋਰ ਕਰਾਂਗੇ ਫਿਰ ਉਹਦੀ ਪਾਵਰ ਪਾਵਰ ਕੁਝ ਵੀ ਹੋ ਸਕਦੀ ਹੈ 1001 2001 5005 ਕੁਝ ਵੀ ਪਾਵਰ ਇੱਥੇ ਆਪਾਂ ਸਟੋਰ ਕਰ ਸਕਦੇ ਹਾਂ ਜਿੰਨੀ ਇੱਥੇ ਪਾਵਰ ਲਿਖਾਂਗੇ ਉਹਦੇ ਹਿਸਾਬ ਨਾਲ ਉਹ ਪਾਵਰ ਆਪਣੀ ਚੱਲ ਜਾਏਗੀ ਠੀਕ ਬਟ ਜਿਹੜੀ ਸਪੇਸ ਵਾਲੀ ਪ੍ਰੋਬਲਮ ਹੈ ਪਹਿਲੇ ਕੇਸ ਦੇ ਵਿੱਚ ਵੀ ਆਪਾਂ 1000 ਵੈਲਿਊਜ਼ ਸਟੋਰ ਕੀਤੀਆਂ ਸੀਗੀਆਂ ਆਪਣਾ 1000 ਲੋਕੇਸ਼ਨਸ ਐਲੋਕੇਟ ਕਰਦੀਆਂ ਸੀ ਦੂਸਰੇ ਐਰੇ ਦੇ ਵਿੱਚ ਦੂਸਰੀ ਪੋਲੀਨੋਮੀਅਲ ਵਿੱਚ ਵੀ 1000 ਲੋਕੇਸ਼ਨਸ ਐਲੋਕੇਟ ਕਰਦੀਆਂ ਸੀ ਉਹ ਪ੍ਰੋਬਲਮ ਹੱਲੇ ਵੀ ਉੱਥੇ ਹੀ ਖੜੀ ਆ ਕਿਉਂਕਿ ਆਪਾਂ ਫਿਰ ਐਰੇ ਨੂੰ ਯੂਜ਼ ਕਰ ਰਹੇ ਆ ਤਾਂ ਆਪਣੀ ਜਿਹੜੀ ਪਹਿਲੀ ਪੋਲੀਨੋਮੀਅਲ ਆ ਉਹਦੇ ਚ 50 ਟਰਮਸ ਹੈ 50 ਟਰਮਸ ਦਾ ਮਤਲਬ ਕੀ ਹੋ ਗਿਆ ਇੱਕ ਟਰਮ ਨੇ ਕਿੰਨੇ ਬਾਈਟ ਲੈਣੇ ਆ ਇੱਕ ਟਰਮ ਨੇ ਕਿੰਨੇ ਬਾਈਟ ਲਏ ਆਪਣੇ ਕੋਲ ਇੱਥੇ ਇਹ ਹੋ ਗਏ ਆਪਣੇ ਕੋਲ 4 ਬਾਈਟ ਤੇ ਇਹ ਹੋ ਗਏ 2 ਬਾਈਟ 4 ਤੇ 2 6 ਬਾਈਟ ਸੋ ਇੱਕ ਟਰਮ ਜੇ 6 ਬਾਈਟ ਲੈ ਰਹੀ ਹੈ ਤਾਂ 50 ਟਰਮਸ ਕਿੰਨੇ ਬਾਈਟ ਲੈਣਗੀਆਂ 50 × 6 5×30 3000 ਕਿ 300 ਬਾਈਟ ਸੋ ਇਹ ਜਿਹੜੀ ਤੁਹਾਡੀ ਟਰਮ ਹੈਗੀ ਹੈ 50 ਟਰਮਸ ਦੀ ਜਿਹੜੀ ਲੋਕੇਸ਼ਨ ਹੈ ਉਹ ਆਪਣੀ 300 ਬਾਈਟਸ ਦੇ ਵਿੱਚ ਕਵਰ ਹੋ ਰਹੀ ਹੈ ਇਸੇ ਤਰ੍ਹਾਂ ਸੈਕੰਡ ਪੋਲੀਨੋਮੀਅਲ 300 ਬਾਈਟਸ ਸੋ 300 ਪਲੱਸ 300 600 ਬਾਈਟਸ ਟੋਟਲ 600 ਬਾਈਟਸ ਦੇ ਵਿੱਚ ਆਪਾਂ ਜਿੰਨੀ ਵਰਜੀ ਵੱਡੀ ਪੋਲੀਨੋਮੀਅਲ ਨੂੰ ਸਟੋਰ ਕਰ ਸਕਦੇ ਹਾਂ ਹੁਣ ਇਹਦੇ ਨਾਲ ਥੋੜੀ ਜੀ ਆਪਾਂ ਸਪੇਸ ਵੀ ਘਟਾ ਲਈ ਥੋੜੀ ਜੀ ਸਪੇਸ ਐਫੀਸ਼ੀਐਂਸੀ ਵੀ ਕਰ ਲਈ ਪਲੱਸ ਥੋੜੀ ਜੀ ਜਿਹੜੀ ਟਰਮ ਸੀਗੀ ਪਾਵਰ ਸੀਗੀ ਐਕਸਪੋਨੈਂਸ਼ੀਅਲ ਸੀਗਾ ਉਹਤੇ ਜੋ ਰੈਸਟ੍ਰਿਕਸ਼ਨ ਲੱਗੀ ਹੋਈ ਸੀ ਉਹ ਵੀ ਖਤਮ ਕਰਤੀ ਠੀਕ ਹੈ ਦੋਨੋਂ ਚੀਜ਼ਾਂ ਆਪਣੀਆਂ ਸੋਲਵ ਹੋ ਰਹੀਆਂ ਨੇ ਬਟ ਸਟਿਲ ਜੇ ਨੰਬਰ ਆਫ ਟਰਮਸ ਥੋੜੀਆਂ ਨੇ ਤਾਂ 50 ਲੋਕੇਸ਼ਨ ਨੂੰ ਰਿਜ਼ਰਵ ਕਰਨ ਦੇ ਨਾਲ ਆਪਣੇ ਕੋਲ ਮੈਮਰੀ ਦੀ ਵੇਸਟੇਜ ਹੱਲੇ ਵੀ ਹੋ ਰਹੀ ਹੈ ਉਹਨੂੰ ਕਿਵੇਂ ਰੋਕਣਾ ਹੈ ਜਾਂ ਉਹਨੂੰ ਕਿਵੇਂ ਆਪਾਂ ਸੋਲਵ ਕਰ ਸਕਦੇ ਹਾਂ ਇਸ ਪ੍ਰੋਬਲਮ ਨੂੰ ਉਹਦੇ ਫਰਦਰ ਹੋਰ ਕਈ ਤਰੀਕੇ ਹੈਗੇ ਆ ਉਹ ਆਪਾਂ ਫੇਰ ਸੋਚਾਂਗੇ ਬੈਠ ਕੇ ਆਰਾਮ ਨਾਲ ਬਟ ਫਿਲਹਾਲ ਤੁਸੀਂ ਇੰਨਾ ਇਸ ਚੀਜ਼ ਨੂੰ ਤੁਸੀਂ ਸਮਝ ਲਓ ਤੇ ਇਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੋ ਠੀਕ ਹੈ ਸੋ ਇੱਥੇ ਤੁਸੀਂ ਸਟਰਕਚਰ ਕ੍ਰੀਏਟ ਕੀਤਾ ਇੱਥੇ ਵੀ ਆਪਾਂ ਸਟਰਕਚਰ ਕ੍ਰੀਏਟ ਕੀਤਾ ਸੋ ਬੇਸਿਕਲੀ ਵਟ ਵੀ ਆਰ ਕ੍ਰੀਏਟਿੰਗ ਐਬਸਟ੍ਰੈਕਟ ਡਾਟਾ ਟਾਈਪ ਬਿਕੋਜ਼ ਵੀ ਆਰ ਕ੍ਰੀਏਟਿੰਗ ਵੇਰੀਏਬਲ P1 ਵੀ ਆਰ ਕ੍ਰੀਏਟਿੰਗ ਵੇਰੀਏਬਲ P2 ਇਹਨਾਂ ਦੋਨੋਂ ਵੇਰੀਏਬਲ ਦੀ ਡਾਟਾ ਟਾਈਪ ਕੀ ਹੈ ਪੋਲੀਨੋਮੀਅਲ ਸੋ ਜਦੋਂ ਆਪਾਂ ਪ੍ਰੋਗਰਾਮ ਦੇ ਵਿੱਚ ਡਿਕਲੇਅਰ ਕਰਨਾ ਹੋਏਗਾ ਪ੍ਰੋਗਰਾਮ ਦੇ ਵਿੱਚ ਆਪਾਂ ਮੇਨ ਦੇ ਅੰਦਰ ਡਿਕਲੇਅਰ ਕਰਨਾ ਹੋਏਗਾ ਆਪਾਂ ਕਿਵੇਂ ਕਰਾਂਗੇ ਵੀ ਹੈਵ ਟੂ ਰਾਈਟ ਪੋਲੀਨੋਮੀਅਲ P1 P2 ਸੋ ਇੱਥੇ ਕੀ ਕੀਤਾ ਹੁਣ P1 ਇਜ਼ ਅ ਵੇਰੀਏਬਲ ਤਾਂ ਵੇਰੀਏਬਲ ਦੇ ਨਾਲ ਜਿਹੜੀ ਆ ਚੀਜ਼ ਹੁੰਦੀ ਹੈ ਦਿਸ ਇਜ਼ ਕਾਲਡ ਯੂਅਰ ਡਾਟਾ ਟਾਈਪ ਸੋ ਵਾਟ ਵੀ ਆਰ ਡੂਇੰਗ ਡਾਟਾ ਟਾਈਪ ਵੀ ਆਰ ਕ੍ਰੀਏਟਿੰਗ ਅ ਐਬਸਟ੍ਰੈਕਟ ਡਾਟਾ ਟਾਈਪ ਸੋ ਇੱਥੇ ਸਟਰਕਟ ਪੋਲੀਨੋਮੀਅਲ ਕੀ ਹੈ ਦਿਸ ਇਜ਼ ਅ ਐਬਸਟ੍ਰੈਕਟ ਡਾਟਾ ਟਾਈਪ ਹੁਣ ਮੈਂ ਦੋ ਪੋਲੀਨੋਮੀਅਲ ਨੂੰ ਐਡ ਕਰਨਾ ਹੈ P1 ਔਰ P2 ਨੂੰ ਐਡ ਕਰਨਾ ਹੈ ਸੋ ਜੇ ਮੈਂ P1 ਪਲੱਸ P2 ਲਿਖ ਦਿਆਂਗਾ ਤਾਂ ਮੇਰਾ ਕੰਪਾਈਲਰ ਜਿਹੜਾ ਹੈ ਉਹ ਇੱਥੇ ਐਰਰ ਦੇਗਾ ਕਿਉਂਕਿ ਕੰਪਾਈਲਰ ਨੂੰ ਨਹੀਂ ਪਤਾ ਕਿ ਜਿਹੜਾ ਇਹ ਡਾਟਾ ਟਾਈਪ ਬਣਿਆ ਹੈ ਇਸ ਡਾਟਾ ਟਾਈਪ ਦੇ ਵਿੱਚ ਐਡੀਸ਼ਨ ਆਪਰੇਸ਼ਨ ਨੂੰ ਕਿਵੇਂ ਕਰਨਾ ਹੈ ਔਰ ਨਾ ਹੀ ਤੁਸੀਂ ਡਿਫਾਈਨ ਕੀਤਾ ਇੱਥੇ ਕਿਤੇ ਸੋ ਤੁਹਾਨੂੰ ਇੱਥੇ ਡਿਫਾਈਨ ਕਰਨਾ ਪਏਗਾ ਸੋ ਐਜ਼ ਅ ਪ੍ਰੋਗਰਾਮਰ ਤੁਹਾਡੇ ਲਈ ਕੋਈ ਐਬਸਟ੍ਰੈਕਸ਼ਨ ਨਹੀਂ ਹੈਗੀ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦੋ ਪੋਲੀਨੋਮੀਅਲਸ ਐਡ ਕਿਵੇਂ ਹੋਣਗੀਆਂ ਉਹ ਜਿਹੜਾ ਪਤਾ ਹੋਣਾ ਚਾਹੀਦਾ ਹੈ ਕਿਵੇਂ ਹੋਏਗਾ ਯੂ ਹੈਵ ਟੂ ਕ੍ਰੀਏਟ ਅ ਮੈਥਡ ਐਡ ਪੋਲੀਨੋਮੀਅਲ ਸੋ ਉਹ ਐਡ ਪੋਲੀਨੋਮੀਅਲ ਦਾ ਇੱਕ ਲੌਜਿਕ ਕ੍ਰੀਏਟ ਕਰਨਾ ਪਏਗਾ ਜਿਹਨੂੰ ਤੁਸੀਂ ਇੱਥੇ ਕਾਲ ਕਰੋਗੇ ਇਸ ਤਰ੍ਹਾਂ ਲਿਖਣ ਦੀ ਬਜਾਏ ਤੁਸੀਂ ਲਿਖੋਗੇ ਐਡ P1, P2 ਜਿਹਦੇ ਨਾਲ ਦੋਨੋਂ ਪੋਲੀਨੋਮੀਅਲਸ ਐਡ ਹੋਣਗੀਆਂ ਠੀਕ ਹੈ ਸੋ ਇਹ ਸਾਰਾ ਬਿਹੇਵੀਅਰ ਤੁਸੀਂ ਕ੍ਰੀਏਟ ਕਰਨਾ ਹੈ ਔਰ ਜੇ ਤੁਸੀਂ C++ ਯੂਜ਼ ਕਰ ਰਹੇ ਹੋ ਤਾਂ ਇਨਸਟੈਡ ਆਫ ਕ੍ਰੀਏਟਿੰਗ ਸਟਰਕਚਰ ਤੁਸੀਂ ਇੱਥੇ ਕੀ ਕ੍ਰੀਏਟ ਕਰੋਗੇ ਕਲਾਸ ਕ੍ਰੀਏਟ ਕਰੋਗੇ
ਆਪਾਂ ਕਲਾਸ ਕ੍ਰੀਏਟ ਕਰ ਲਾਂਗੇ, ਇਹ ਸਟਰਕਚਰ ਹੀ ਰਹਿ ਜਾਏਗਾ ਕਿਉਂਕਿ ਇਹਦੇ ਇਹਦੀ ਫੰਕਸ਼ਨੈਲਿਟੀ ਆਪਾਂ ਨੂੰ ਨਹੀਂ ਚਾਹੀਦੀ, ਠੀਕ ਹੈ। ਬਟ ਜਦੋਂ ਪੋਲੀਨੋਮੀਅਲ ਦੀ ਆਪਾਂ ਨੂੰ ਫੰਕਸ਼ਨੈਲਿਟੀ ਵੀ ਚਾਹੀਦੀ ਹੈ, ਪੋਲੀਨੋਮੀਅਲ ਡਾਟਾ ਸਟਰਕਚਰ ਦੀ ਫੰਕਸ਼ਨੈਲਿਟੀ ਕੀ ਹੋਏਗੀ ਕਿ ਦੋ ਪੋਲੀਨੋਮੀਅਲ ਆਪਸ ਚ ਐਡ ਹੋ ਜਾਣੇ ਚਾਹੀਦੇ ਆ, ਦੋ ਪੋਲੀਨੋਮੀਅਲ ਆਪਸ ਚ ਸਬਟ੍ਰੈਕਟ ਹੋਣੇ ਚਾਹੀਦੇ ਆ, ਮਲਟੀਪਲਾਈ ਹੋ ਜਾਣੇ ਚਾਹੀਦੇ ਆ। ਤਾਂ ਇਹ ਸਾਰੀ ਉਹਦੀ ਫੰਕਸ਼ਨੈਲਿਟੀ ਹੈ ਪੋਲੀਨੋਮੀਅਲ ਦੀ। ਤਾਂ ਉਹ ਫੰਕਸ਼ਨੈਲਿਟੀ ਕਿਵੇਂ ਡਿਫਾਈਨ ਹੋਏਗੀ? ਜੇ ਤੁਸੀਂ ਸੀ ਦਾ ਪ੍ਰੋਗਰਾਮ ਬਣਾਓਗੇ ਤਾਂ ਤੁਹਾਨੂੰ ਉਹਨਾਂ ਨੂੰ ਡਿਫਾਈਨ ਕਰਨ ਲਈ ਮੈਥਡ ਕ੍ਰੀਏਟ ਕਰਨੇ ਪੈਣਗੇ ਜਿਹੜੇ ਕਿ ਸਟਰਕਚਰ ਦਾ ਪਾਰਟ ਨਹੀਂ ਹੋ ਸਕਦੇ। ਸਟਰਕਚਰ ਔਰ ਕਲਾਸ ਦੇ ਵਿੱਚ ਇਹੀ ਡਿਫਰੈਂਸ ਹੈ ਕਿ ਸਟਰਕਚਰ ਦੇ ਵਿੱਚ ਸਿਰਫ ਵੇਰੀਏਬਲ ਹੁੰਦੇ ਆ, ਮੈਥਡ ਨਹੀਂ ਹੁੰਦੇ। ਕਲਾਸ ਦੇ ਵਿੱਚ ਵੇਰੀਏਬਲ ਵੀ ਹੁੰਦੇ ਆ ਔਰ ਮੈਥਡ ਵੀ ਹੁੰਦੇ ਆ। ਫਿਰ ਆਪਾਂ ਜਦੋਂ ਪੋਲੀਨੋਮੀਅਲ ਕਲਾਸ ਬਣਾਵਾਂਗੇ ਤਾਂ ਆਹ ਬ੍ਰੈਕਟ ਇੱਥੇ ਬੰਦ ਨਹੀਂ ਕਰਾਂਗੇ, ਪਹਿਲਾਂ ਤਾਂ ਆਪਾਂ ਟਰਮ ਇਹਨੂੰ ਪ੍ਰਾਈਵੇਟ ਕਰ ਦਾਂਗੇ, ਪ੍ਰਾਈਵੇਟ ਟਰਮ T50। ਉਸ ਤੋਂ ਬਾਅਦ ਇੱਥੇ ਇੱਕ ਐਡ ਪੋਲੀਨੋਮੀਅਲ ਦਾ ਮੈਥਡ ਬਣਾਵਾਂਗੇ, ਇੱਥੇ ਇੱਕ ਸਬਟ੍ਰੈਕਟ ਪੋਲੀਨੋਮੀਅਲ ਦਾ ਮੈਥਡ ਬਣਾਵਾਂਗੇ, ਜਾਂ ਪਲੱਸ ਨੂੰ ਓਪਰੇਟਰ ਨੂੰ ਓਵਰਲੋਡ ਕਰ ਲਾਂਗੇ। ਓਪਰੇਟਰ ਓਵਰਲੋਡਿੰਗ ਦਾ ਪਤਾ ਹੈ ਨਾ, ਜੇ ਕਨਸੈਪਟ ਤੁਸੀਂ ਪੜਿਆ ਹੋਵੇ ਜਾਂ ਮੇ ਬੀ ਤੁਸੀਂ ਪੜੋਗੇ ਕਿਉਂਕਿ C++ ਤੁਹਾਡੇ ਸਿਲੇਬਸ ਹੈਗੀ ਹੈ। ਸੋ ਪਲੱਸ ਵਾਲਾ ਓਪਰੇਟਰ ਓਵਰਲੋਡ ਕਰ ਲਾਂਗੇ ਕਿ ਜਦੋਂ ਆਪਾਂ P1 + P2 ਲਿਖਿਆ ਤਾਂ ਕੀ ਕੰਮ ਹੋਏਗਾ। ਉਹ ਕੰਮ ਜਿਹੜਾ ਹੈ ਤੁਹਾਡਾ ਪ੍ਰੋਗਰਾਮ ਡਿਫਾਈਨ ਕਰੇਗਾ, ਤੁਹਾਡੀ ਕਲਾਸ ਜਿਹੜੀ ਹੈ ਉਹ ਡਿਫਾਈਨ ਕਰੇਗੀ, ਤਾਂ ਜਾ ਕੇ ਕੰਪਾਈਲਰ ਉਹਨੂੰ ਪ੍ਰੋਗਰਾਮ ਨੂੰ ਕੰਪਾਈਲ ਕਰੇਗਾ, ਅਦਰਵਾਈਜ਼ ਕੰਪਾਈਲਰ ਨੇ ਇੱਥੇ ਐਰਰ ਮੈਸੇਜ ਤੁਹਾਨੂੰ ਦੇ ਦੇਣਾ ਹੈ। ਸਮਝ ਲੱਗੀ ਗੱਲ ਕਿ ਨਹੀਂ? ਕੋਈ ਪੁਆਇੰਟ ਹੁਣ ਤੱਕ ਨਾ ਕਲੀਅਰ ਹੋਇਆ ਹੋਵੇ, ਠੀਕ ਹੈ। ਸੋ ਯੂ ਕੈਨ ਆਲਸੋ ਯੂਜ਼ 1 ਗਲੋਬਲ ਐਰੇ ਟੂ ਸਟੋਰ ਆਲ ਦਾ ਪੋਲੀਨੋਮੀਅਲ। ਇੱਕੋ ਐਰੇ ਬਣਾ ਸਕਦੇ ਹਾਂ, ਉਹਦੇ 'ਚ ਸਾਰੇ ਪੋਲੀਨੋਮੀਅਲ ਸਟੋਰ ਕਰ ਦਾਂਗੇ। ਉਹਦੇ ਵਾਸਤੇ ਆਪਾਂ ਨੂੰ ਕੀ ਚਾਹੀਦਾ ਹੈ? ਆਪਾਂ ਨੂੰ ਐਕਸਟਰਾ ਵੇਰੀਏਬਲ ਚਾਹੀਦੇ ਨੇ। ਜਿਵੇਂ ਮੇਰੇ ਕੋਲ ਦੋ ਪੋਲੀਨੋਮੀਅਲ ਹੈ AX ਤੇ BX। AX ਦੀ ਪਾਵਰ ਹੈਗੀ ਇਹ ਹੈ 2x^1000+1, B ਹੈ x^4+10x^3+3x^2+1। ਤਾਂ ਇਹਦੇ ਵਿੱਚ ਜਦੋਂ ਮੈਂ ਪਹਿਲੀ ਇਹਨੂੰ ਸਟੋਰ ਕਰਨਾ ਹੈ ਪਹਿਲੀ ਐਰੇ ਨੂੰ, ਤਾਂ ਮੈਂ ਇੱਕ ਕੋਫੀਸ਼ੀਐਂਟ, ਕਿਉਂਕਿ ਮੇਰੀ ਜਿਹੜੀ ਟਰਮ ਹੈ ਹਰ ਟਰਮ ਪੋਲੀਨੋਮੀਅਲ ਕੀ ਹੈ, ਪੋਲੀਨੋਮੀਅਲ ਇਜ਼ ਅ ਸੈਟ ਆਫ ਟਰਮ, ਤਾਂ ਮੈਂ ਇੱਕ ਐਰੇ ਬਣਾਈ ਹੋਈ ਹੈ ਪੋਲੀਨੋਮੀਅਲ ਨੂੰ ਸਟੋਰ ਕਰਨ ਵਾਸਤੇ। ਉਸ ਐਰੇ ਦੀ ਹਰ ਲੋਕੇਸ਼ਨ ਜਿਹੜੀ ਹੈ ਦੋ ਹਿੱਸਿਆਂ 'ਚ ਵੰਡੀ ਹੋਈ ਹੈ, ਇੱਕ ਕੋਫੀਸ਼ੀਐਂਟ ਦੇ ਵਿੱਚ ਔਰ ਇੱਕ ਐਕਸਪੋਨੈਂਟ ਦੇ ਵਿੱਚ। ਤਾਂ ਮੈਂ ਪਹਿਲੀ ਟਰਮ ਕੋਫੀਸ਼ੀਐਂਟ ਇੱਥੇ ਸਟੋਰ ਕਰ ਦਾਂਗਾ, ਐਕਸਪੋਨੈਂਟ ਇੱਥੇ ਸਟੋਰ ਕਰ ਦਿਆਂਗੇ। ਫਿਰ ਮੇਰੇ ਕੋਲ ਨੈਕਸਟ ਟਰਮ ਆ ਗਈ 1, ਕੋਫੀਸ਼ੀਐਂਟ ਇੱਥੇ ਸਟੋਰ ਕਰਤਾ, ਐਕਸਪੋਨੈਂਟ ਐਕਸਪੋਨੈਂਟ ਵਾਲੇ ਖਾਨੇ 'ਚ ਸਟੋਰ ਕਰਤਾ। ਹੁਣ ਮੇਰੇ ਕੋਲ ਕੀ ਹੋ ਗਿਆ ਕਿ ਅਗਲੀ ਲੋਕੇਸ਼ਨ ਖਾਲੀ ਰੱਖਣ ਦੀ ਬਜਾਏ ਇਸਦੇ ਕਿ ਮੈਂ ਨੈਕਸਟ ਲੋਕੇਸ਼ਨ ਖਾਲੀ ਰੱਖ ਦਿਆਂ, ਉੱਥੇ ਮੈਂ ਅਗਲੀ ਪੋਲੀਨੋਮੀਅਲ ਰੱਖ ਦਿੰਦਾ। ਨੈਕਸਟ ਪੋਲੀਨੋਮੀਅਲ ਰੱਖਣ ਵਾਸਤੇ ਇਹਦਾ ਇੰਡੈਕਸ ਨੰਬਰ ਕੋਫੀਸ਼ੀਐਂਟ 1 ਐਕਸਪੋਨੈਂਟ 4, ਕੋਫੀਸ਼ੀਐਂਟ 10 ਐਕਸਪੋਨੈਂਟ 3, ਕੋਫੀਸ਼ੀਐਂਟ 3 ਐਕਸਪੋਨੈਂਟ 2, ਕੋਫੀਸ਼ੀਐਂਟ 1 ਐਕਸਪੋਨੈਂਟ 0। ਔਰ ਇਸ ਤੋਂ ਬਾਅਦ ਅੱਗੇ ਵੀ ਹਲੇ ਮੇਰੇ ਕੋਲ ਐਰੇ ਹੈਗੀ ਹੈ, ਠੀਕ ਹੈ, ਕਿਉਂਕਿ ਮੇਰੀ ਐਰੇ ਹੋ ਸਕਦਾ ਮੈਂ 50 ਲੋਕੇਸ਼ਨ ਦੀ ਐਲੋਕੇਟ ਕੀਤੀ ਹੋਵੇ, ਤਾਂ ਇੱਕੋ ਐਰੇ ਦੇ ਨਾਲ ਵੀ ਮੈਂ ਕੰਮ ਚਲਾ ਸਕਦਾ। ਪਰ ਉਹ ਕੰਮ ਚਲਾਉਣ ਲਈ ਕਰਨਾ ਕੀ ਪਏਗਾ? ਹੁਣ ਮੈਨੂੰ ਐਕਸਟਰਾ ਵੇਰੀਏਬਲ ਚਾਹੀਦੇ ਨੇ। ਐਕਸਟਰਾ ਵੇਰੀਏਬਲ ਕੀ ਚਾਹੀਦੇ ਆ? ਮੈਨੂੰ ਇਹ ਦੇਖਣਾ ਪਏਗਾ ਕਿ ਮੇਰੀ ਪਹਿਲੀ ਪੋਲੀਨੋਮੀਅਲ ਸਟਾਰਟ ਕਿੱਥੋਂ ਹੋ ਰਹੀ ਹੈ ਔਰ ਉਹ ਖਤਮ ਕਿੱਥੇ ਹੋ ਰਹੀ ਹੈ, ਫਿਰ ਦੂਸਰੀ ਪੋਲੀਨੋਮੀਅਲ ਸਟਾਰਟ ਕਿੱਥੇ ਹੋ ਰਹੀ ਹੈ ਔਰ ਉਹ ਖਤਮ ਕਿੱਥੇ ਹੋ ਰਹੀ ਹੈ। ਸੋ ਇਹ ਕਿੱਥੇ ਹੋ ਰਹੀ ਹੈ? ਬੇਸਿਕਲੀ ਆਈ ਹੈਵ ਟੂ ਸਟੋਰ ਦਾ ਇੰਡੈਕਸ ਨੰਬਰ। ਸੋ ਦਿਸ ਇਜ਼ 0, 1, 2, 3, 4, 5, 6 ਐਂਡ ਸੋ ਔਨ। ਸੋ ਸਟਾਰਟ ਏ ਦੇ ਵਿੱਚ ਵੈਲਿਊ ਆਏਗੀ 0, ਫਿਨਿਸ਼ ਏ ਦੇ ਵਿੱਚ ਵੈਲਿਊ ਆਏਗੀ 1, ਸਟਾਰਟ ਬੀ ਦੀ ਵੈਲਿਊ ਆਏਗੀ 2 ਤੇ ਫਿਨਿਸ਼ ਬੀ ਦੇ ਵਿੱਚ ਵੈਲਿਊ ਆਏਗੀ 5। ਸੋ ਇਸ ਤਰ੍ਹਾਂ ਕਰਕੇ ਮੈਨੂੰ ਇਹ ਪਤਾ ਲੱਗ ਜਾਏਗਾ ਇਹਨਾਂ ਦੋ ਵੇਰੀਏਬਲ ਤੋਂ ਕਿ ਮੇਰੀ ਪਹਿਲੀ ਪੋਲੀਨੋਮੀਅਲ ਕਿੱਥੇ ਸਟਾਰਟ ਹੋ ਰਹੀ ਹੈ ਔਰ ਕਿੱਥੇ ਖਤਮ ਹੋ ਰਹੀ ਹੈ, ਦੂਸਰੀ ਪੋਲੀਨੋਮੀਅਲ ਕਿੱਥੇ ਸਟਾਰਟ ਹੋ ਰਹੀ ਹੈ, ਕਿੱਥੇ ਖਤਮ ਹੋ ਰਹੀ ਹੈ। ਸੋ ਇਹਨਾਂ 4 ਵੇਰੀਏਬਲ ਦੇ ਹਿਸਾਬ ਨਾਲ, ਜੇ ਇਸੇ ਤਰ੍ਹਾਂ ਜੇ ਮੈਂ ਅੱਗੇ ਵੀ ਰੱਖਣਾ ਹੋਵੇ ਤਾਂ ਮੈਂ ਅੱਗੇ ਫਿਰ ਹੋਰ ਵੇਰੀਏਬਲ ਬਣਾਵਾਂਗਾ, ਸਟਾਰਟ ਸੀ ਫਿਨਿਸ਼ ਸੀ, ਫਿਰ ਸਟਾਰਟ ਡੀ ਫਿਨਿਸ਼ ਡੀ, ਜਿੰਨੀਆਂ ਮਰਜ਼ੀ ਵੇਰੀਏਬਲ ਜਦ ਤੱਕ ਮੇਰੇ ਕੋਲ ਮੈਮਰੀ ਹੈ ਉਨੀਆਂ ਮੈਂ ਇਹਦੇ ਵਿੱਚ, ਜਦ ਤੱਕ ਉਹ ਪੂਰੀ ਫਿਲ ਨਹੀਂ ਹੁੰਦੀ ਉਨੀਆਂ ਮੈਂ ਪੋਲੀਨੋਮੀਅਲ ਇਸ ਐਰੇ ਦੇ ਵਿੱਚ ਰੱਖ ਸਕਦੇ ਹਾਂ। ਤੇ ਜੇ ਮੈਨੂੰ ਫਿਰ ਵੀ ਨਹੀਂ ਸਰਦਾ ਤਾਂ ਮੈਂ ਉੱਥੇ ਜਾਂ ਤਾਂ ਐਰੇ ਨੂੰ ਇਨਕਰੀਜ਼ ਕਰ ਸਕਦਾ, ਸਾਈਜ਼ 50 ਦੀ ਥਾਂ ਤੇ ਮੈਂ ਇਹਨੂੰ 100 ਕਰ ਦਿਆਂ, ਜਾਂ ਇੱਕ ਨਵੀਂ ਐਰੇ ਹੋਰ ਕ੍ਰੀਏਟ ਕਰ ਲੈਂਦੇ ਹਾਂ P2 ਨਾਂ ਤੇ, ਜਿਹਦੇ ਵਿੱਚ ਬਾਕੀ ਦੀਆਂ ਪੋਲੀਨੋਮੀਅਲਸ ਆਪਾਂ ਸਟੋਰ ਕਰੀ ਜਾਵਾਂਗੇ। ਸੋ ਇਸ ਤਰ੍ਹਾਂ ਕਰਕੇ ਆਪਾਂ ਆਪਣੀ ਮੈਮਰੀ ਨੂੰ ਹੋਰ ਐਫੀਸ਼ੀਐਂਟ ਕਰ ਸਕਦੇ ਹਾਂ, ਠੀਕ ਹੈ। ਸੋ ਦੈਟ ਇਜ਼ ਅਪ ਟੂ ਯੂ। ਹੁਣ ਇਹ ਰਿਪ੍ਰਜੈਂਟੇਸ਼ਨ ਕਈ ਤਰ੍ਹਾਂ ਦੀ ਹੈ, ਤੁਸੀਂ ਕਿਸ ਤਰ੍ਹਾਂ ਦਾ ਮੈਥਡ ਨੂੰ ਯੂਜ਼ ਕਰਨਾ ਹੈ ਇਹ ਤੁਸੀਂ ਦੇਖਣਾ ਹੈ, ਠੀਕ। ਐਜ਼ ਏ ਪ੍ਰੋਗਰਾਮਰ ਤੁਹਾਡੀ ਜ਼ਿੰਮੇਵਾਰੀ ਹੈ, ਕੰਪਨੀ ਨੇ ਜਾਂ ਕਿਸੇ ਵੀ ਜਿੱਥੇ ਤੁਸੀਂ ਜੌਬ ਕਰੋਗੇ ਉਹਨਾਂ ਨੇ ਤਾਂ ਤੁਹਾਨੂੰ ਟਾਸਕ ਦੇ ਦੇਣਾ ਵੀ ਬਈ ਆਹ ਕੰਮ ਕਰਨਾ, ਵੀ ਅਸੀਂ ਪੋਲੀਨੋਮੀਅਲ ਨੂੰ ਸਟੋਰ ਕਰਨਾ ਹੈ। ਹੁਣ ਉਹ ਪੋਲੀਨੋਮੀਅਲ ਨੂੰ ਸਟੋਰ ਕਿਵੇਂ ਕਰਨਾ ਹੈ ਉਹ ਤੁਹਾਨੂੰ ਪਤਾ ਹੈ, ਉਹਦੀ ਇੰਪਲੀਮੈਂਟੇਸ਼ਨ ਡਿਟੇਲਸ ਤੁਹਾਨੂੰ ਕਲੀਅਰ ਹੋਣੀਆਂ ਚਾਹੀਦੀਆਂ ਨੇ, ਕੰਪਨੀ ਵਾਲਿਆਂ ਨੂੰ ਕਲੀਅਰ, ਮੈਨੇਜਰ ਨੂੰ ਕਲੀਅਰ ਨਹੀਂ ਹੋਣੀ ਚਾਹੀਦੀਆਂ। ਮੈਨੇਜਰ ਨੇ ਤੁਹਾਨੂੰ ਇਹ ਕਹਿ ਦੇਣਾ ਵੀ ਆਹ ਕੰਮ ਕਰਕੇ ਦਿਓ,
ਹੁਣ ਉਹ ਕੰਮ ਏ ਤਰੀਕੇ ਨਾਲ ਕਰੋ ਜਾਂ ਬੀ ਤਰੀਕੇ ਨਾਲ ਕਰੋ ਜਾਂ ਸੀ ਤਰੀਕੇ ਨਾਲ ਕਰੋ, ਕੰਮ ਹੋਣਾ ਚਾਹੀਦਾ ਠੀਕ। ਸੋ ਉਹ ਜਿਹੜਾ ਵੀ ਤਰੀਕੇ ਹੈਗੇ ਨੇ, ਹਰ ਤਰੀਕੇ ਦੇ ਪ੍ਰੋਸ ਐਂਡ ਕੌਨਸ ਹੁੰਦੇ ਨੇ, ਕਿਸੇ ਦੇ ਕੁਝ ਫਾਇਦੇ ਆ, ਕਿਸੇ ਦੇ ਕੁਝ ਨੁਕਸਾਨ ਆ, ਉਹ ਫਾਇਦੇ ਨੁਕਸਾਨ ਤੁਹਾਨੂੰ ਕਲੀਅਰ ਹੋਣੇ ਚਾਹੀਦੇ ਆ, ਤਾਂ ਹੀ ਤੁਸੀਂ ਕੋਈ ਇੰਪਲੀਮੈਂਟੇਸ਼ਨ ਨੂੰ ਸਿਲੈਕਟ ਕਰ ਸਕੋਗੇ। ਸੋ ਉਹਦੇ ਵਿੱਚ ਤੁਸੀਂ ਬਿਗ ਓ ਨੋਟੇਸ਼ਨ ਮੇਜਰ ਪਾਰਟ ਜਿਹੜਾ ਪਲੇ ਕਰਦਾ ਹੈ। ਬਿਗ ਓ ਨੋਟੇਸ਼ਨ ਦੇ ਨਾਲ ਆਪਾਂ ਟਾਈਮ ਕੰਪੈਰੀਜ਼ਨ ਕਰ ਲੈਂਦੇ ਹਾਂ, ਬਿਗ ਓ ਨੋਟੇਸ਼ਨ ਦੇ ਨਾਲ ਆਪਾਂ ਸਪੇਸ ਕੰਪੈਰੀਜ਼ਨ ਕਰ ਲੈਂਦੇ ਹਾਂ, ਕੁਛ ਕੈਲਕੂਲੇਸ਼ਨ ਤੁਸੀਂ ਇੱਥੇ ਰਫਲੀ ਵੀ ਕਰ ਸਕਦੇ ਹੋ। ਫੋਰ ਐਗਜ਼ਾਮਪਲ ਜਿਵੇਂ ਮੈਂ ਪਿਛਲੀ ਸਲਾਈਡ ਦੇ ਵਿੱਚ ਕੀਤਾ ਸੀਗਾ ਕਿ ਜਿਵੇਂ ਇਹਨੂੰ ਟਰਮ ਨੂੰ ਆਪਾਂ ਨੇ ਸਟੋਰ ਕਰਨਾ ਤਾਂ ਕਿੰਨੀ ਮੈਮਰੀ ਲੱਗੇਗੀ, ਇੱਥੇ 4 ਬਾਈਟ ਲੱਗਣਗੇ ਕਿਉਂਕਿ ਮੈਨੂੰ ਪਤਾ ਫਲੋਟ 4 ਬਾਈਟ ਲੈਂਦਾ, ਇੰਟੀਜਰ 2 ਬਾਈਟ ਲੈਂਦਾ, ਟੋਟਲ 6 ਬਾਈਟ ਹੋ ਗਏ ਹੈ ਨਾ। ਸੋ 6 ਬਾਈਟ ਦੇ ਤਾਂ ਇੱਕ ਟਰਮ ਹੋ ਗਈ, ਔਰ ਜੇ ਮੈਂ 50 ਟਰਮ ਸਟੋਰ ਕਰ ਰਿਹਾ ਤਾਂ 6 × 50 ਟੋਟਲ ਮੇਰੇ ਕੋਲ 300 ਬਾਈਟਸ ਜਿਹੜੇ ਆ ਉਹ ਰਿਜ਼ਰਵ ਹੋ ਗਏ। ਸੋ ਇਸ ਤਰ੍ਹਾਂ ਕਰਕੇ ਵੀ ਤੁਸੀਂ ਮੈਮਰੀ ਦਾ ਥੋੜਾ ਜਿਹਾ ਆਈਡੀਆ ਲਾ ਸਕਦੇ ਹੋ ਕਿ ਮੈਮਰੀ ਜਿਹੜੀ ਆ ਉਹ ਕਿੰਨੀ ਕੁ ਤੁਹਾਨੂੰ ਯੂਜ਼ ਹੋ ਰਹੀ ਹੈ ਜਾਂ ਕੀ ਤੁਸੀਂ ਉਹਨੂੰ ਘਟਾ ਸਕਦੇ ਹੋ ਜਾਂ ਵਧਾ ਸਕਦੇ ਹੋ, ਉਹ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਸੀਂ ਇਸ ਚੀਜ਼ਾਂ ਨੂੰ ਚੈੱਕ।